वड़िंग साहब आ किसी की भैन नहीं उन्होंने दिखी, किसी की धी नहीं दिखी उन्होंने, किसी का पुत नहीं दिखा, किसी ने उन्होंने याद नहीं। दूजिया दया भी तो घर वाली है जेडे पार्टी के मगर झंडा चक्की फिरते पहला एम एल ए की थोड़ी बारी लुधियाने चले गए पार्लीमेंट लड़न बनाया तो थोड़ा गिदड़वाए वाले ने सी चलो उतों तुम जित गए जी सद के पर हूँ थोनू कोई किसी का मैं इतने आज पिंड च भी मैं कहना जेडे भी साडे कांग्रेसी साडे नाल ही सी जेडे यूथ च नाल काम करते अज कोई वड़िंग साहब न प्रधान बन के कोई नहीं लभिया भी जिन्हों टिकट देंदे सिर्फ अपनी घरवाली ये घरवालिया तो बहर निकल ही नहीं सकती। उत्थे सुखी रंधावा एक कल एक वड़िंग साहब मैं गल सुन वाली है मैनू किसी ने सुनाई तुसी अंदाजा लाओ भी इन्हां दे दिमाग किस लैवल ते ये लोगों नू समझदे की ने इस ताकत च इन्ने कमले हो गए हंकारे गए भी ये बिल्कुल गल करनी भुल गए भी असीं की आ बोल जे क्लीयर नहीं सुने तो मैं तुहानू दसूं भी की आ इह एक मिनट मैं दोबारा सुना भी की कह रहे यार ये की कह रहे ने ये जनाब कह रहे हैं वड़िंग साहब लोगों नू तुसी मेरे कहने दिहाड़ी करना आए सी तुसी मेरे कोठा पाउणा आए सी मेरे घरे जिहड़े तुहानू मैं चैक दवा मतलब लोगों नू तुहानू लोगों ने तीन तीन बार एम एल ए बनाता ते तुसी चार दिन परसों रात कह रहे सी भी लोग ही बैठे आ बेचारे उन्होंने धमका रहे भी तुसी मेरे कोठा पाउणा आए सी जिहड़ा मैं तुहानू चैक दिंदा जी जां तुसी मेरे घरे दिहाड़ी करना आए सी। कमाल है यार जे तू एम एल ए बनाता कि लोग तेरे घरे दिहाड़ियां करन ते लोग तेरे घरे आके कोठे तेरे घर बनाओ बथेरे महल बना ले बथेरियां इत्थे लिया तां हुण अपनी तीन तीन करोड़ वाली गड्डियां इत्थे ड्रामा करी जांदा सस्तियां गड्डियां च बह के। मैं इस गल ते जो मैं सुनी एक पासे तां इह कह रहे आ मनप्रीत बादल साहब नूं भी उन्होंने कहा नौकरियां दवावांगे एक पासे इह कह रहे आ भी मेरे तो तुसी की भाल दे मेरे घरे गां तुसी भाई दिहाड़ी करना आए सी जां मेरा कोठा बनाउणा आए सी हुण तुसी थोनू तद पिंड वालियां नू कोई कुछ मिलूगा जे तुसी इहदे वड़िंग दे घरे दिहाड़ी लाओगे जां इहदे घरे कोठा बनाउण जाओगे। मैं कांग्रेसियां नू इह गल कहना कांग्रेसी सी मूहरे बैठे उहनां नू उहने कहा नाले एक गल मैं होर दसदा इह गल्लां कहण दीआं जिहड़े इह चैक सी ना मनप्रीत सिंह तां शरीफ आदमी असीं भी कह देईदा हुंदा सी कुछ ना कुछ अगे उन्होंने बोलना नहीं हुंदा उन्हां दा सुभाव है जिहड़े भी चैक आए सी मैं कांग्रेसियां नूं कहना चाहुंदा जां दूजे लोग जिन्हां नूं भी उह चैक मिले सी उह मनप्रीत सिंह ही फाइनेंस मिनिस्टर सी उस वेले जिहने उह 10-10 करोड़ रुपए दे जिहड़े चैक ने इह सारे एम एल ए नूं दित्ते सी वंडण नूं पर इन्हां ने उह चैक वंडे नहीं क्योंकि इन्हां दे अगे बंदे जिहड़े करिंदे सी इन्हां नूं ਉਹ ਸਾਂਭ ਸਾਂਭ ਰੱਖੀ ਬੈਠੇ ਨੇ ਵੀ ਸਾਨੂੰ ਇਹ ਜੋ ਦਿਨਾਂ ਕੀ ਆ ਦੱਸ ਅੱਜ ਬਾਊਂਸ ਹੋਏ ਹੋਏ ਆ ਨਾ ਚੈੱਕ ਸਾਰੇ ਉਹ ਕਿਉਂ ਰੱਖੇ ਸੀ ਮਨਪ੍ਰੀਤ ਸਿੰਘ ਫਾਈਨਾਂਸ ਮਿਨਿਸਟਰ ਨੇ ਤਾਂ ਸਾਰੇ 117 ਦੇ 17 ਉਹ ਪੈਸੇ ਭੇਜੇ ਸੀ 10-10 ਕਰੋੜ ਇਹਨਾਂ ਨੇ ਅੱਗੇ ਵੀ ਜੇ 1 ਕਰੋੜ ਰੁਪਏ ਦੇ ਚੈੱਕ ਹੈ ਤਾਂ 25 ਲੱਖ ਵਾਪਸ ਲੈ ਜਿਹਨੇ ਹਿੱਸਾਬੰਦੀ ਦੇ ਦਿੱਤੀ ਉਹਨੂੰ ਚੈੱਕ ਦੇ ਤਾ ਬਾਕੀ ਅੱਜ ਸਾਰੇ ਉਹ ਖਾਲੀ ਜਿੱਥੇ ਵੀ ਜਾਂਦੇ ਆ ਜਿਹੜੇ ਪਿੰਡੋਂ ਲਈ ਫਿਰਦੇ ਆ ਜੀ ਸਾਡਾ ਰਹਿ ਗਿਆ 1.5-1.5 ਲੱਖ ਦੇ ਚੈੱਕ 50-50 ਹਜ਼ਾਰ ਲੱਖ ਲੱਖ ਰੁਪਏ ਦੇ ਚੈੱਕ ਉਹ ਕਹਿ ਰਿਹਾ ਵੀ ਤੁਸੀਂ ਭਾਈ ਮੈਥੋਂ ਚੈੱਕ ਮੰਗਦੇ ਹੋ ਉੱਥੇ ਪਿੰਡ 'ਚ ਕਿਸੇ ਨੇ ਕਹਿ ਲਿਆ ਵੀ ਇੱਕ ਬਜ਼ੁਰਗ ਔਰਤ ਖੜੀ ਹੋ ਗਈ ਉਹਨੇ ਕਹਿਤਾ ਵੀ ਲਿਆ ਜੀ ਮੈਨੂੰ ਤਾਂ ਚੈੱਕ ਮਿਲਿਆ ਨਹੀਂ ਤੁਸੀਂ ਮੰਡੇ ਆ ਰਹੇ ਆ ਕੇ ਮੈਂ ਤਾਂ ਤੁਹਾਨੂੰ ਵੋਟਾਂ ਪਾਉਂਦੀ ਰਹੀ ਉਹਨੂੰ ਅੱਗਿਓਂ ਕਹਿੰਦਾ ਵੀ ਤੂੰ ਮੇਰੇ ਘਰੇ ਗਾਹਕ ਦਿਹਾੜੀ ਲਾਉਣਾ ਹੀ ਸੀ ਮੇਰੇ ਘਰੇ ਮੈਂ ਤੁਹਾਨੂੰ ਸਾਰਿਆਂ ਨੂੰ ਉਹ ਵੀਡੀਓ ਪਾਉਣਾ ਵੀ ਮੇਰੇ ਘਰੇ ਤੂੰ ਕੋਠਾ ਬਣਾਉਣਾ ਹੀ ਸੀ ਜਿਹੜਾ ਮੈਂ ਚੈੱਕ ਦੇਵਾਂ ਬਸ ਉੱਥੇ ਦੀ ਉਹ ਗੱਲ ਹੋਣੀ ਹੈ ਉਸੇ ਪਿੰਡ ਦੀ ਹੋਣੀ ਹੈ ਠੀਕ ਤੇ ਫਿਰ ਉਦੋਂ ਬਾਅਦ ਸੁਣ ਲਓ ਇਹ ਚੈੱਕ ਜਿਹੜੇ ਇਹਨਾਂ ਨੇ ਦਿੱਤੇ ਸੀ ਫਾਈਨਾਂਸ ਮਿਨਿਸਟਰ ਸਾਹਿਬ ਨੇ ਉਹ ਇਹਨਾਂ ਨੇ ਕਰੋੜਾਂ ਰੁਪਈਆ ਜਿਹੜਾ ਉਹ ਰੱਖੀ ਰੱਖਿਆ ਵੀ ਸਾਡਾ ਭਾਈ ਜਿੰਨਾ ਚਿਰ ਸੌਦਾ ਨਹੀਂ ਹੁੰਦਾ ਉਹ ਹੁਣ ਲੋਕ ਚੈੱਕ ਚੱਕੀ ਫਿਰਦੇ ਆ ਇਸ ਕਰਕੇ ਮਨਪ੍ਰੀਤ ਸਿੰਘ ਨੂੰ ਉਹਦੀ ਉਹ ਠੀਕ ਆ ਉਹ ਕਦੇ ਜਿਤਾਉਂਦੇ ਨਹੀਂ ਉਹਨਾਂ ਦਾ ਆਪਣਾ ਸਵਾਲ ਹੈ ਅਸੀਂ ਵੀ ਰੋਜ਼ ਕਹਿੰਦੇ ਸੀ ਆ ਸਾਡਾ ਸੀਐਮ ਵੀ ਕਹਿੰਦਾ ਉਰੇ ਆ ਕੇ ਵੀ ਇਹ ਤਾਂ ਜੀ ਕਦੇ ਕਹਿੰਦਾ ਹੀ ਨਹੀਂ ਸੀ ਖਜ਼ਾਨਾ ਭਰਿਆ ਹੋਇਆ
ਉਹ ਝੂਠ ਬੋਲਦੇ ਰਹੇ ਹੁਣ ਤੁਸੀਂ ਤਾਂ ਗੱਪੀ ਹੈਗੇ ਹੋ ਤੁਸੀਂ ਤਾਂ ਬੇੜਾ ਗਰਕ ਕਰਤਾ ਵੀ ਖਜ਼ਾਨਾ ਹੈਗਾ ਰੋਜ਼ ਕਹਿ ਕੇ ਖਜ਼ਾਨਾ ਭਰਿਆ ਹੋਇਆ ਪਿੱਛੋਂ 50,000 ਕਰੋੜ ਕਰਜ਼ਾ ਲੈ ਲੈਂਦੇ ਇਸ ਕਰਕੇ ਚਲੋ ਉਹ ਗੱਲਾਂ ਛੱਡੋ ਨਹਿੰਗੀਆਂ ਪਰ ਜੇ ਆਪਾਂ ਪੰਜਾਬ ਦੀ ਤਰੱਕੀ ਕਰਾਉਣੀ ਆ ਜੇ ਕਰਜ਼ੇ ਕੁਰਜ਼ੇ ਸਭ ਖਤਮ ਕਰਾਉਣੇ ਆ ਤਾਂ ਇੱਕੋ ਆ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਮੈਂ ਤੁਹਾਡੇ ਮੂਹਰੇ ਖੜਾ ਮੈਨੂੰ ਇਲੈਕਸ਼ਨ ਚ ਮੈਂ ਤਾਂ 4 ਦਿਨ ਪਹਿਲਾਂ ਜੁਆਇਨ ਕੀਤਾ ਸੀ ਮੈਨੂੰ ਪਤਾ ਵੀ ਸੀ ਕਿਸਾਨ ਜਿਹੜੇ ਲੀਡਰ ਨੇ ਉਹ ਕੀ ਕਰਨਗੇ ਨਹੀਂ ਵੜਿੰਗਰ ਗਿਆ ਮੈਨੂੰ ਹਰਾ ਲੈਂਦਾ 3 ਹਲਕਿਆਂ ਸਾਨੂੰ ਵੜਨੀ ਨੀ ਕੰਪੇਨ ਕਰਨ ਨੀ ਦਿੱਤਾ ਕਿਸਾਨ ਲੀਡਰਾਂ ਨੇ ਆ ਹੁਣ ਵੀ ਉਹੀ ਕਿਰਾਏ ਤੇ ਭੇਜਦੇ ਆ ਮਨਪ੍ਰੀਤ ਦੇ ਮੂਹਰੇ ਵੀ ਜਦੋਂ ਪਤਾ ਲੱਗ ਗਿਆ ਨਾ ਪਿੰਡਾਂ ਵਾਲੇ ਤਾਂ ਹੁਣ ਸਿਣ ਲੱਗ ਗਏ ਗੱਲਾਂ ਬੁਲਾਉਣ ਲੱਗ ਗਏ ਹੁਣ ਫੇਰ ਉਹ ਬੱਸਾਂ ਕਰਕੇ ਕਿਰਾਏ ਤੇ ਇਹ ਕਾਂਗਰਸ ਪਾਰਟੀ ਵਾਲੇ ਅਰਗੀ ਤੇ ਉਹ ਮੂਹਰੇ ਭੇਜਦੇ ਆ ਲੀਡਰ ਨੀ ਇਹ ਕੰਮ ਕਰਦੇ ਤੇ ਹੋਰ ਮੈਂ ਕਹਿ ਦਿੰਦਾ ਇੱਕ ਗੱਲ ਮੈਂ ਆਪਣਾ ਪਰਸੋਂ ਮੈਂ ਗੱਲ ਕੀਤੀ ਸੀ ਤੇ ਮੈਂ ਆਪਣਾ ਅੱਜ ਹੀ ਇਦੋਂ ਬਾਅਦ ਹੋਣੀ ਮੈਂ ਆਪਣੀ ਜਿੰਨੀ ਮੇਰੇ ਕੋਲ ਇੱਕ ਲੀਡਰ ਨੇ ਰੋਲਦੂ ਜੀ ਨੇ ਸਤਿਕਾਰਯੋਗ ਮੇਰੇ ਉਹਨਾਂ ਨੇ ਕਿਹਾ ਸੀ ਵੀ ਆਪਣੀ ਪ੍ਰੋਪਰਟੀ ਵੀ ਦੱਸੋ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੀ ਜਾਇਦਾਦ ਪ੍ਰੋਪਰਟੀ ਆ ਹੋਣੀ ਇਦੋਂ ਬਾਅਦ ਆਪਣੇ ਫੇਸਬੁੱਕ ਤੇ ਸਾਰੀ ਮੀਡੀਆ ਚ ਮੈਂ ਜਨਤਕ ਕਰੂੰਗਾ ਵੀ ਮੇਰੀ 2009 ਚ ਕਿੰਨੀ ਸੀ ਜਦੋਂ ਮੈਂ ਸ਼ੁਰੂ ਹੋਇਆ ਤੇ ਅੱਜ 2024 ਚ ਮੇਰੇ ਕੋਲ ਕਿੰਨੀ ਹੈ ਲੋਕਾਂ ਤੱਕ ਕਿਉਂਕਿ ਅਸੀਂ ਤਾਂ ਜਦੋਂ ਇਲੈਕਸ਼ਨ ਲੜਨੀ ਆ ਹਰ ਚੀਜ਼ ਭਰਨੀ ਆ ਲੁਕੀ ਨਹੀਂ ਸਕਦੀ ਕੋਈ ਮਿੰਟ ਚ ਜੇ ਕੋਈ ਲੁਕਊਗਾ ਉੱਥੇ ਕੇਸ ਕਰ ਦੂਗਾ ਕੋਰਟ ਜਾ ਕੇ ਸਾਡੇ ਕਾਗਜ਼ ਰੱਦ ਹੋ ਜਾਣਗੇ ਬਣੇ ਬਣਾਏ ਵੀ ਕੈਂਸਲ ਹੋ ਜਾਣਗੇ ਇਸ ਕਰਕੇ ਕੋਈ ਪੋਲੀਟੀਕਲ ਬੰਦਾ ਜਿਹੜਾ ਉਹ ਲੁਕੋ ਨਹੀਂ ਸਕਦਾ ਤੇ ਮੈਂ ਇੱਕ ਗੱਲ ਮੀਡੀਆ ਰਾਹੀਂ ਇਹ ਕਹਿਣਾ ਚਾਹੁੰਦਾ ਜਿਹੜੇ ਲੀਡਰ ਜਿਹਨਾਂ ਨੂੰ ਜਿਹਨਾਂ ਨੇ ਮੈਂ ਤਾਂ ਲੀਡਰਾਂ ਨੂੰ ਉਹਨਾਂ ਨੂੰ ਕਿਹਾ ਸੀ ਵੀ ਜਿਹਨਾਂ ਨੇ ਭਾਈ ਪੈਸੇ ਬਣਾਏ ਨੇ ਔਰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਹਨਾਂ ਨੇ ਬੰਦੇਰ ਸਾਹਿਬ ਵਰਗੇ ਜਿਹਨਾਂ ਨੇ ਆਪਣਾ ਇੱਕ ਵਾਰ ਚ ਦਿਖਾਤਾ ਵੀ ਸਾਡੇ ਕੋਲ ਆ ਹੈ ਭਾਈ ਜਿਹੜੇ ਸੱਚੇ ਨੇ ਉਹਨਾਂ ਨੇ ਦਿਖਾਉਣਾ ਹੀ ਆ ਮੈਂ ਸਾਰਿਆਂ ਨੂੰ ਆਪਾਂ ਬਰਾਬਰ ਕਿਵੇਂ ਕਹਿ ਸਕਦੇ ਹਾਂ ਉਹਨਾਂ ਨੇ ਦਿਖਾਤਾ ਵੀ ਮੇਰਾ ਤਾਂ ਆਹ ਘਰ ਆ ਭਾਈ ਉਹਨਾਂ ਨੂੰ ਕਿਹਾ ਵੀ ਨਹੀਂ ਦਿਖਾਉਣ ਨੂੰ ਪਰ ਅਗਲੇ ਇਮਾਨਦਾਰ ਨੇ ਉਹਨਾਂ ਨੇ ਦਿਖਾਤਾ ਤੇ ਬਾਕੀ ਜਿਹੜੇ ਨੇ ਉਹਨਾਂ ਨੇ ਕਿਉਂ ਨੀ ਦਿੱਤਾ ਅੱਜ ਤੱਕ ਵੇਰਵਾ ਮੇਰੇ ਕਹੇ ਤੇ ਮੈਂ ਆਪਣਾ ਵੇਰਵਾ ਹੁਣ ਦੇਣ ਲੱਗਿਆ ਇਦੋਂ 15 ਮਿੰਟ ਚ ਮੈਂ ਆਪਣਾ ਸਾਰਾ ਸਾਬਤ ਕਰ ਜਿਵੇਂ ਮਨਪ੍ਰੀਤ ਕਹਿੰਦੇ ਹੁੰਦੇ ਆ ਮੇਰੇ ਕੋਲ 3 ਵੋਟਾਂ ਭਾਈ ਮੈਂ ਇਕੱਲਾ ਹੀ ਆ ਪੰਜਾਬ ਚ ਜਿਹੜਾ ਇਹਦਾ ਬਿੱਲ ਭਰਨਾ ਚਲੋ ਉਹ ਅਲੱਗ ਗੱਲ ਆ ਪਰ ਮੈਂ ਅਖੀਰ ਚ ਫੇਰ 2-3 ਗੱਲਾਂ ਹੋਰ ਕਰਕੇ ਤੁਹਾਡੇ ਨਾਲ ਦੇਖੋ ਮੈਂ ਕੱਲ ਮੈਂ ਤੁਹਾਨੂੰ ਕੀ ਦੱਸਾਂ ਮੈਂ ਰਾਤ ਮੈਨੂੰ 2-3 ਘੰਟੇ ਮੈਂ ਇਸੇ ਬਾਰੇ ਸੋਚਦਾ ਰਿਹਾ ਜਦੋਂ ਮੈਂ ਗਿਆ ਗਿੱਦੜਵਾਇਆ ਮੈਂ ਕਿਹੜੇ ਵਾਰਡ ਸੀਗਾ 7 ਨੰਬਰ ਵਾਰਡ ਗਿੱਦੜਵਾਏ 7 ਨੰਬਰ ਮਾਂ ਮੇਰੀ ਆ ਮੈਂ ਸੁਣ ਕੇ ਸਾਰਾ ਮੈਂ ਹੁਣ ਉਹ ਨਾਂ ਨਹੀਂ ਲੈਣਾ ਜਦੋਂ ਮੈਨੂੰ ਇੱਕ ਮਾਂ ਇੱਕ ਭੈਣ ਮੇਰੀ ਮੈਨੂੰ ਘਰ ਦੇ ਅੰਦਰ ਲਿਆ ਉਹਨੇ ਆਪਣੀ ਦੂਜੀ ਭੈਣ ਵੀ ਸੱਦ ਲਈ ਕਹਿੰਦੀ ਜੀ ਵੀ ਮੈਂ ਤੇ ਮੇਰਾ ਘਰ ਆ ਪੱਲੇਦਾਰ ਕੰਮ ਕਰਦਾ ਮੰਡੀ ਚ ਇਸ ਵੇਲੇ ਲੱਗਿਆ ਹੋਇਆ ਦੇਖੋ ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦਾ ਇਹਨਾਂ ਨੇ ਕੀ ਕੁੱਟ ਕਰਤਾ ਇਹ ਲੋਕਾਂ ਨੇ ਉਹ ਕਹਿੰਦੀ ਵੀ ਦਿਨ ਦਾ ਮੈਂ ਕੋਚੇ ਲਾ ਕੇ ਤੇ ਮੇਰਾ ਘਰ ਵਾਲਾ ਪੱਲੇਦਾਰੀ ਕਰਕੇ ਮਾਨ ਸਾਹਿਬ 1,000 ਰੁਪਈਆ ਕਮਾਉਂਦੇ ਹਜ਼ਾਰ ਰੁਪਈਆ ਤੇ ਨਾਲ 20 ਸਾਲ ਦਾ ਮੁੰਡਾ ਆ ਗਿਆ ਉਹ ਕਹਿੰਦਾ ਜੀ ਉਹ ਵੀ ਉਹਦੀ ਮੈਂ ਦੱਸਦਾ 20 ਸਾਲ ਦਾ ਮੁੰਡਾ ਨਾਲ ਉਹ ਕਹਿੰਦੇ ਜੀ ਇਹਦੇ ਖਾਤਰ ਕੰਮ ਕਰ ਰਹੇ ਹਾਂ 800 ਰੁਪਏ ਦਾ ਦੋਨੋਂ ਮਾਂ ਕੰਮ ਕਰਕੇ 800 ਰੁਪਏ ਦਾ ਇਹਨੂੰ ਚਿੱਟਾ ਪੜਾ ਦਿੰਦੇ 200 ਰੁਪਏ ਨਾਲ ਸਾਡਾ ਰੋਟੀ ਦਾ ਗੁਜ਼ਾਰਾ ਚੱਲਦਾ ਆਹ ਗੱਲ ਉਹ ਮੁੰਡਾ ਕਹਿੰਦਾ ਜੀ ਮੇਰੇ ਬਸ ਨੀ ਮੈਂ ਤਾਂ ਹੁਣ ਜਦੋਂ ਲੱਗ ਗਿਆ ਛੱਡ ਨਹੀਂ ਹੁਣ ਇਹ ਹੈ ਹੀ ਚੀਜ਼ ਅਸੀਂ ਆਹ ਹਾਲਾਤ ਪੰਜਾਬ ਦੇ ਦੋਨੋਂ ਖੜੇ ਪੁੱਤ ਨਾਲ ਮਾਂ ਪਿਓ ਕਿੱਥੇ ਪੁੱਤ ਨੇ ਸਹਾਰਾ ਬਣਨਾ ਕਿੱਥੇ ਮਾਂ ਪਿਓ ਆਪਣੇ ਪੁੱਤ ਲਈ ਕੰਮ ਕਰ ਰਹੇ ਆ ਵੀ ਰੋਜ਼ ਦਾ 1,000 ਕਮਾ ਕੇ 500-800 ਦਾ ਉਹਦੇ ਮੈਂ ਕਿਹਾ ਕਿੰਨੀ ਵਾਰ ਕਹਿੰਦਾ ਜੀ ਮੈਂ ਤਾਂ 5-6 ਵਾਰ ਮੈਨੂੰ ਇਹਦੀ ਯੋਜਨਾ ਲੈਣੀ ਪੈਣੀ ਦੋ ਘਰ ਮੈਂ ਅੱਗੇ ਫਿਰ ਵੀ ਇੱਕ ਬਾਪ ਉਹ ਮੈਨੂੰ ਅੰਦਰ ਲੈ ਗਿਆ ਆ ਕਹਿੰਦਾ ਜੀ ਮੇਰੇ 2 ਪੁੱਤ ਨੇ 2 ਪੁੱਤ ਅੰਗਰੇਜ਼ਾਂ ਵਰਗੇ ਗੋਰੇ ਇੰਨੇ ਭੂਰੇ ਉਹਨਾਂ ਦੇ
ਕਹਿੰਦਾ ਜੀ ਛੋਟੀ ਉਮਰ ਚ ਹੀ ਇੰਨਾ ਖੁਸ਼ ਸੀ ਮੈਂ ਪੜ੍ਹਿਆ ਲਿਖਿਆ ਸੀ ਤੇ ਦੋ ਮੇਰੇ ਪੁੱਤ ਸੀ ਅਸੀਂ ਤਿੰਨੋ ਹੀ ਮੈਂ ਤਾਂ ਕਹਿੰਦਾ ਨੌਕਰੀ ਕਰਦਾ ਹੀ ਸੀਗਾ ਬਠਿੰਡੇ ਥਰਮਲ ਪਲਾਂਟ ਦੋਨੋ ਹੀ ਕਹਿੰਦਾ ਪੁੱਤ ਮੇਰੇ ਚੰਗੇ ਮੇਰੇ ਨਾਲ ਛੋਟੀ ਉਮਰ ਚ ਹੀ ਥਰਮਲ ਨੌਕਰੀ ਕਰਦੇ ਤਿੰਨੋ ਕਹਿੰਦਾ ਅਸੀਂ ਨੌਕਰੀ ਕਰਦੇ ਆਰਾਮ ਨਾਲ ਮੌਜਾਂ ਕਰਦੇ ਸੀ ਤਿੰਨ ਸਾਲ ਹੋ ਗਏ ਕਹਿੰਦਾ ਚੰਗੇ ਭਲਿਆਂ ਨੂੰ जिन्ना क नशा कर सकते करते नशा कराने खातर कहना मैं हां मैं गिदड़ बाए दे सत नंबर हो फिर करते की ने एमएलए बने ਇਹ ਜੇ ਇੱਕ ਜੜ ਤੋਂ ਖਤਮ ਕਰਨਾ ਮੈਂ ਇਹ ਗੱਲ ਸ਼ੁਰੂਆਤ ਹੀ ਕੀਤੀ ਸੀ ਵੀ ਸ਼ਹੀਦ ਆਜ਼ਮ ਸਟਾਰ ਬੇਅੰਤ ਸਿੰਘ ਇਹ ਮੋਦੀ ਵਰਗੇ ਯੋਗੀ ਵਰਗੇ ਇਹ ਲੋਕ ਨੇ ਜਿਹੜੇ ਇਸ ਸਮਾਜ ਨੂੰ ਇਸਨੂੰ ਠੀਕ ਤਾਣੇ ਬਾਣੇ ਨਹੀਂ ਕਰ ਸਕਦੇ ਮੈਂ ਕਿਹਾ ਤੀਰ ਵਰਗੇ ਨਾ ਇਹਨਾਂ ਨੂੰ ਮੈਂ ਸਿੱਧੇ ਕਰਦਾ ਇਹ ਲੱਭ ਗਿਆ ਤਾਂ ਕੋਈ ਉਰੇ ਨਾ ਨਸ਼ਾ ਵੇਚਣ ਵਾਲਾ ਨਾ ਉਰੇ ਗੈਂਗਸਟਰ ਕੋਈ सरकार कोई ऐसी चीज नहीं सरकार नहीं रोक सकती गलत है जिहड़ा कहिंदा सरकार दे हुंदे जे नशा विक रिहा इह सरकार विच रली हुई है कोई होवे हो चाहे कांग्रेस सी चाहे वह आम आदमी दी है इस वेले कोई सरकार मैं कहना पत्ता भी नहीं कुछ सकता सरकार।